Good morning, students. My name is Kuljeet Kaur. I am lecturer biology in Government Senior Secondary School Kurali, District SCS Nagar. ਬੱਚੇ ਅੱਜ ਆਪਾਂ ਆਪਣਾ ਚੈਪਟਰ 3 ਹਿਊਮਨ ਰਿਪਰੋਡਕਸ਼ਨ ਉਸ ਦੇ ਨੈਕਸਟ ਟੌਪਿਕਸ ਕਰਨ ਜਾ ਰਹੇ ਹਾਂ ਦੈਟ ਇਜ਼ ਇੰਪਲਾਂਟੇਸ਼ਨ ਐਂਡ ਗੈਸਟ੍ਰੂਲੇਸ਼ਨ। ਮੇਰੇ ਲਾਸਟ ਲੈਕਚਰ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਦਾ ਪ੍ਰੋਸੈਸ ਆਫ ਫਰਟੀਲਾਈਜੇਸ਼ਨ, ਕਿਸ ਤਰ੍ਹਾਂ ਜ਼ਾਈਗੋਟ ਦੀ ਫਾਰਮੇਸ਼ਨ ਹੋਈ, ਜ਼ਾਈਗੋਟ ਤੋਂ ਬਾਅਦ ਮੋਰੂਲਾ ਬਣਿਆ ਔਰ ਮੋਰੂਲਾ ਤੋਂ ਬਾਅਦ ਸੈੱਲ ਜਿਹੜੇ ਸੀ ਉਹ ਰੀਅਰੇਂਜ ਹੋਏ ਐਂਡ ਦੇ ਰਿਜ਼ਲਟਸ ਇਨ ਦਾ ਫਾਰਮੇਸ਼ਨ ਆਫ ਅ ਸਟਰਕਚਰ ਦੈਟ ਇਜ਼ ਨੋਨ ਐਜ਼ ਬਲਾਸਟੋਸਿਸਟ। ਅੱਗੇ ਜਾ ਕੇ ਬਲਾਸਟੋਸਿਸਟ ਫੀਮੇਲ ਦੇ ਯੂਟਰਸ ਦੇ ਵਿੱਚ ਕਿਸ ਤਰ੍ਹਾਂ ਅਟੈਚ ਹੋਏਗਾ ਔਰ ਫਰਦਰ ਡਿਵੈਲਪਮੈਂਟ ਕਿਸ ਤਰ੍ਹਾਂ ਹੋਏਗੀ ਉਹ ਆਪਾਂ ਆਪਣੇ ਅੱਜ ਦੇ ਲੈਕਚਰ ਦੇ ਵਿੱਚ ਪੜਾਂਗੇ। ਸੋ ਸਟੂਡੈਂਟਸ, ਲੈਟਸ ਸਟਾਰਟ ਟੂਡੇਜ਼ ਟੌਪਿਕ ਦੈਟ ਇਜ਼ ਇੰਪਲਾਂਟੇਸ਼ਨ ਐਂਡ ਗੈਸਟ੍ਰੂਲੇਸ਼ਨ। ਓਕੇ, ਸੋ ਬੱਚੇ ਅੱਜ ਆਪਾਂ ਇਹ ਆਪਣਾ ਲਾਸਟ ਟਾਈਮ ਦੇ ਵਿੱਚ ਮੇਰੇ ਲਾਸਟ ਲੈਕਚਰ ਦੇ ਵਿੱਚ ਮੈਂ ਤੁਹਾਨੂੰ ਡਿਵੈਲਪਮੈਂਟ ਆਫ ਐਮਬ੍ਰਿਓ ਐਕਸਪਲੇਨ ਕੀਤੀ ਸੀ, ਕਿਸ ਤਰ੍ਹਾਂ ਸਾਡਾ ਹੁਣੇ ਮੈਂ ਤੁਹਾਨੂੰ ਦੱਸਿਆ ਕਿ ਕਿਸ ਤਰ੍ਹਾਂ ਐਗ ਤੋਂ ਜ਼ਾਈਗੋਟ ਬਣਿਆ, ਦੈਨ 2 ਸੈੱਲ 4 ਸੈੱਲ ਸਟੇਜ ਆਈ, ਇੱਥੇ ਸਾਡਾ ਕਲੀਵੇਜ ਹੋ ਰਹੀ ਸੀ ਐਂਡ ਅਲਟੀਮੇਟਲੀ ਸਾਡੇ ਕੋਲ ਇੱਕ ਸਮਾਲ ਸਟਰਕਚਰ ਰਾਊਂਡ ਬਾਲ ਲਾਈਕ ਸਟਰਕਚਰ ਬਣਿਆ ਵਿਚ ਲੁਕਸ ਲਾਈਕ ਮੈਲਬਰੀ and that is known as morula. Morula ਤੋਂ ਬਾਅਦ cells rearrange ਹੋਏ and ਸਾਡੇ ਕੋਲ ਕੀ ਬਣਿਆ blastocyst. Let's see the another diagram. ਇਹ ਸਾਡਾ human blastocyst ਹੈ। ਬਾਹਰ ਸਾਡਾ ਜ਼ੋਨਾ ਪੈਲਿਊਸਿਡਾ ਹਜੇ ਵੀ ਰਿਟੇਨ ਹੈ। ਆਊਟਰ ਮੋਸਟ ਜਿਹੜੀ ਲੇਅਰ ਹੈਗੀ ਹੈ ਉਹਨੂੰ ਅਸੀਂ ਟ੍ਰੋਫੋਬਲਾਸਟ ਬੋਲਦੇ ਹਾਂ। ਦੈਨ ਸਾਡਾ ਐਮਬ੍ਰਿਓਨਲ ਜਿਹੜਾ ਮਾਸ ਸੀਗਾ ਉਹ ਇੱਕ ਸਾਈਡ 'ਤੇ ਚਲਾ ਗਿਆ, ਦੈਟ ਇਜ਼ ਆਲਸੋ ਨੋਨ ਐਜ਼ ਐਮਬ੍ਰਿਓਬਲਾਸਟ। ਔਰ ਸੈਂਟਰ ਦੇ ਵਿੱਚ ਸਾਡੇ ਕੋਲ ਇੱਕ ਕੈਵਿਟੀ ਬਣ ਗਈ, ਦੈਟ ਇਜ਼ ਨੋਨ ਐਜ਼ ਬਲਾਸਟੋਸੀਲ। ਸੋ ਇਹ ਬਲਾਸਟੋਸਿਸਟ ਸਾਡੇ ਕੋਲ ਹੈ। ਸੋ ਦਾ ਪ੍ਰੋਸੈਸ ਆਫ ਅਟੈਚਮੈਂਟ ਆਫ ਬਲਾਸਟੋਸਿਸਟ, ਜਦੋਂ ਇਹ ਬਲਾਸਟੋਸਿਸਟ ਅਟੈਚ ਹੋਏਗਾ ਔਨ ਦਾ ਐਂਡੋਮੀਟਰੀਅਮ ਆਫ ਦਾ ਯੂਟਰਸ, ਜਨਰਲੀ ਔਨ ਦਾ 7th ਡੇ, ਠੀਕ ਹੈ। 7th ਡੇ ਨੂੰ ਮੋਸਟਲੀ ਇੰਪਲਾਂਟੇਸ਼ਨ ਹੁੰਦੀ ਹੈ। ਐਕਚੁਅਲੀ ਇੰਪਲਾਂਟੇਸ਼ਨ ਮੇ ਅਕਰ ਬਿਟਵੀਨ 6 to 10th ਡੇ, ਬਟ ਜਨਰਲੀ ਇੰਪਲਾਂਟੇਸ਼ਨ ਜੋ ਹੈ ਉਹ 7th ਡੇ ਨੂੰ ਹੁੰਦਾ ਹੈ। ਸੋ ਜਦੋਂ ਇੰਪਲਾਂਟੇਸ਼ਨ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਜਿਹੜਾ ਸਾਡਾ ਬਲਾਸਟੋਸਿਸਟ ਹੈਗਾ ਉਹ ਕਲੋਜ਼ ਆ ਜਾਂਦਾ ਹੈ ਯੂਟਰਸ ਦੇ, ਜਿਹੜੀ ਐਂਡੋਮੀਟਰੀਅਮ ਹੈ ਉਹਦੇ ਕਲੋਜ਼ ਆਏਗਾ। ਯੂਟਰਸ ਦੇ ਜਿਹੜੇ ਕੈਪੀਲਰੀਜ਼ ਹੁੰਦੇ ਨੇ ਉਹ ਬਹੁਤ ਪਰਮੇਬਲ ਹੋ ਜਾਂਦੇ ਹੈ, ਠੀਕ ਹੈ। ਔਰ ਇੱਕ ਇੰਪਲਾਂਟੇਸ਼ਨ ਚੈਂਬਰ, ਤੁਸੀਂ ਦੇਖਿਆ ਕਿ ਇੱਥੇ ਬਲਾਸਟੋਸਿਸਟ ਨੂੰ ਮੈਂ ਪੂਰਾ ਐਮਬੈਡਡ ਦਿਖਾ ਰਹੀ ਹਾਂ ਐਂਡੋਮੀਟਰੀਅਮ ਦੇ ਅੰਦਰ। ਸੋ ਇੱਕ ਇੰਪਲਾਂਟੇਸ਼ਨ ਚੈਂਬਰ ਬਣ ਜਾਂਦਾ ਹੈ ਜਿਸ ਦੇ ਵਿੱਚ ਸਾਡਾ ਬਲਾਸਟੋਸਿਸਟ ਹੈ ਉਹ ਇੰਬੈਡ ਹੋ ਜਾਂਦਾ ਹੈ। ਸੋ ਇਸ ਤਰ੍ਹਾਂ ਦਾ ਜਿਹੜਾ ਇੰਪਲਾਂਟੇਸ਼ਨ ਹੈ ਇਸ ਨੂੰ ਅਸੀਂ ਇੰਟਰਸਟੀਸ਼ੀਅਲ ਟਾਈਪ ਬੋਲਦੇ ਹਾਂ, ਬਿਕੋਜ਼ ਬਲਾਸਟੋਸਿਸਟ ਜੋ ਹੈ ਇਟ ਗੈਟਸ ਬਰੀਡ ਇਨਟੂ ਦਾ ਐਂਡੋਮੀਟਰੀਅਮ। ਸੋ ਇਸ ਸਮੇਂ ਜੋ ਐਂਡੋਮੀਟਰੀਅਮ ਹੈ ਉਹ ਸਿਕਰੀਟਰੀ ਫੇਜ਼ ਦੇ ਵਿੱਚ ਹੁੰਦਾ ਹੈ, ਉਹ ਗਲਾਈਕੋਜਨ ਸਿਕਰੀਟ ਕਰਦਾ ਹੈ ਔਰ ਗਲਾਈਕੋਜਨ ਜੋ ਹੈ ਜੋ ਬਲਾਸਟੋਸੀਲ ਹੈ ਜਿਹੜੀ ਕੈਵਿਟੀ ਹੈ ਉਹਦੇ 'ਚੋਂ ਫਿਲ ਹੋਣਾ ਸ਼ੁਰੂ ਹੋ ਜਾਂਦਾ ਹੈ। ਨਾਓ ਬੱਚੇ, ਜਦੋਂ ਨੈਕਸਟ ਡਾਇਗਰਾਮ ਦੇਖੋ, ਇੱਥੇ ਓਵਿਊਲੇਸ਼ਨ ਤੋਂ ਇੰਪਲਾਂਟੇਸ਼ਨ ਦੀਆਂ ਸਾਰੀਆਂ ਸਟੇਜਸ ਦਿਖਾਈਆਂ ਗਈਆਂ, ਕਿਸ ਤਰ੍ਹਾਂ ਓਵਰੀ ਤੋਂ ਐਗ ਰਿਲੀਜ਼ ਹੋਇਆ, ਦੈਨ ਜ਼ਾਈਗੋਟ ਦੀ ਫਾਰਮੇਸ਼ਨ ਹੋ ਰਹੀ ਹੈ, ਡੇ 1 ਹੈ, 2 ਹੈ, ਡੇ 3 ਹੈ, ਦੈਨ ਮੋਰੂਲਾ ਫਾਰਮੇਸ਼ਨ ਹੈ, ਦੈਨ ਅਲਟੀਮੇਟਲੀ 7th ਡੇ 'ਤੇ ਜਿਹੜਾ ਬਲਾਸਟੋਸਿਸਟ ਹੈ ਉਹ ਇੰਬੈਡ ਹੋ ਰਿਹਾ ਹੈ ਇਨਟੂ ਦਾ ਯੂਟਰਸ ਐਂਡੋਮੀਟਰੀਅਮ ਲੇਅਰ। ਜਦੋਂ ਸਾਡਾ ਇੰਪਲਾਂਟੇਸ਼ਨ ਹੁੰਦਾ ਬੱਚੇ, ਇੱਥੇ ਇੱਕ ਬੜਾ ਇੰਪੋਰਟੈਂਟ ਹਾਰਮੋਨ ਰਿਲੀਜ਼ ਹੁੰਦਾ ਹੈ, ਉਸ ਨੂੰ ਅਸੀਂ ਬੋਲਦੇ ਹਾਂ HCG। HCG ਦਾ ਬੱਚੇ ਫੁੱਲ ਫਾਰਮ ਹੈ ਹਿਊਮਨ ਕੋਰੀਓਨਿਕ ਗੋਨੈਡੋਟ੍ਰੋਫਿਨ। ਹਿਊਮਨ ਕੋਰੀਓਨਿਕ ਗੋਨੈਡੋਟ੍ਰੋਫਿਨ। ਐਕਚੁਅਲੀ ਕੀ ਹੁੰਦਾ ਹੈ ਕਿ ਜਦੋਂ ਪ੍ਰੈਗਨੈਂਸੀ ਹੋ ਜਾਂਦੀ ਹੈ, ਜ਼ਾਈਗੋਟ ਫਾਰਮੇਸ਼ਨ ਹੋ ਗਿਆ, ਤਾਂ ਆਪਾਂ ਮੈਂਸੂਰੇਸ਼ਨ ਦੇ ਵਿੱਚ ਦੇਖਿਆ ਸੀ ਕਿ ਜਦੋਂ ਪ੍ਰੈਗਨੈਂਸੀ ਹੋ ਜਾਂਦੀ ਹੈ ਤਾਂ ਕਾਰਪਸ ਲਿਊਟੀਅਮ ਰਿਟੇਨ ਹੋ ਜਾਂਦਾ ਹੈ। ਸੋ ਇਹ ਜਿਹੜਾ ਹਾਰਮੋਨ ਹੈ ਇਹ ਕੀ ਕਰਦਾ ਹੈ, ਕਾਰਪਸ ਲਿਊਟੀਅਮ ਨੂੰ ਮੇਨਟੇਨ ਕਰਦਾ ਹੈ ਫॉर द ਨੈਕਸਟ 3 months। ਵਾਈ ਫॉर ਨੈਕਸਟ 3 months? ਬਿਕੋਜ਼ ਜਿਹੜੇ ਫਸਟ 3 months ਹੁੰਦੇ ਨੇ ਉਸ ਦੇ ਵਿੱਚ ਹਜੇ ਪ੍ਰੋਪਰ ਪਲੇਸੈਂਟਾ ਫਾਰਮੇਸ਼ਨ ਨਹੀਂ ਹੋਈ ਹੈ। ਸੋ ਸਾਡਾ ਕਾਰਪਸ ਲਿਊਟੀਅਮ ਹੀ ਐਸਟ੍ਰੋਜਨ ਔਰ ਪ੍ਰੋਜੈਸਟਰੋਨ ਰਿਲੀਜ਼ ਕਰੇਗਾ ਫਸਟ 3 months। ਸੋ HCG ਹਾਰਮੋਨ ਜਿਹੜਾ ਹੈ ਜੋ ਕਿ ਟ੍ਰੋਫੋਬਲਾਸਟ ਪ੍ਰੋਡਿਊਸ ਕਰ ਰਿਹਾ ਹੈ। ਸੋ ਇਹ ਕੰਪੀਟੀਟਿਵ ਕੁਐਸਚਨ ਵੀ ਹੈ, HCG ਟ੍ਰੋਫੋਬਲਾਸਟ ਪ੍ਰੋਡਿਊਸ ਕਰ ਰਿਹਾ ਹੈ ਔਰ HCG ਕੀ ਕਰੇਗਾ, ਕਾਰਪਸ ਲਿਊਟੀਅਮ ਨੂੰ ਪ੍ਰੋਟੈਕਟ ਕਰੇਗਾ, ਠੀਕ ਹੈ। ਉਸ ਤੋਂ ਬਾਅਦ ਅਦਰਵਾਈਜ਼ ਕੀ ਹੁੰਦਾ, ਅਦਰਵਾਈਜ਼ ਕਾਰਪਸ ਲਿਊਟੀਅਮ ਨੂੰ ਕੌਣ ਪ੍ਰੋਟੈਕਟ ਕਰ ਰਿਹਾ ਸੀ, ਲਿਊਟੇਨਾਈਜ਼ਿੰਗ ਹਾਰਮੋਨ ਕਰ ਰਿਹਾ ਸੀ। ਇਹ ਆਪਾਂ ਮੈਂਸੂਰੇਸ਼ਨ 'ਚ ਆਲਰੇਡੀ ਡਿਸਕਸ ਕਰ ਚੁੱਕੇ ਹਾਂ। ਸੋ ਆਈ ਹੋਪ ਸਟੂਡੈਂਟ ਤੁਹਾਨੂੰ ਇੰਪਲਾਂਟੇਸ਼ਨ ਸਮਝ ਆ ਗਿਆ ਹੋਏਗਾ। ਨਾਓ ਲੈਟਸ ਕਮ ਟੂ ਦ ਨੈਕਸਟ ਟੌਪਿਕ ਦੈਟ ਇਜ਼ ਗੈਸਟ੍ਰੂਲੇਸ਼ਨ ਔਰ ਦਾ ਫਾਰਮੇਸ਼ਨ ਆਫ 3 ਜਰਮਸ ਲੇਅਰ। ਇੱਥੇ ਮੈਂ ਤੁਹਾਨੂੰ ਇੱਕ ਬੜੀ ਇੰਪੋਰਟੈਂਟ ਗੱਲ ਦੱਸ ਰਹੀ ਹਾਂ, ਤੁਸੀਂ +1 'ਚ ਵੀ ਪੜ੍ਹਿਆ ਸੀ ਕਿ ਜਿਹੜੇ ਹਿਊਮਨਸ ਨੇ ਉਹ ਕੀ ਹਨ, ਦੇ ਆਰ ਟ੍ਰਿਪਲੋਬਲਾਸਟਿਕ।
What do you mean by triploblastic? Because the blastula, it has 3 germ layers. Triploblastic, ਸਾਡੇ ਕੋਲ 3 germs layers ਨੇ, that is ectoderm, mesoderm और endoderm। और सारी ਜਿਹੜੀ formation ਹੁੰਦੀ ਹੈ, organogenesis ਹੋਇਆ, ਸਾਰਾ ਜਿਹੜਾ embryo develop ਕਰੇਗਾ ਉਹ ਇਹਨਾਂ 3 layers ਤੋਂ ਕਰੇਗਾ। ਹੁਣ ਆਪਾਂ ਦੇਖਾਂਗੇ ਕਿ ਕਿਸ ਤਰ੍ਹਾਂ ਬਲਾਸਟੋਸਿਸਟ ਜਿਹੜਾ ਹੈਗਾ ਉਹ ਗੈਸਟਰੂਲਾ 'ਚ ਚੇਂਜ ਹੋ ਜਾਏਗਾ ਵਿਦ ਐਂਡ 3 germ layers will be produced. So what is gastrulation? First of all, gastrulation is the process by which blastocyst ਜੋ ਕਿ embed ਹੋ ਚੁੱਕਿਆ ਹੁਣ endometrium ਦੇ ਵਿੱਚ, it change into gastrula, right, with 3 primary germ layers. Okay, ਬੱਚੇ ਇੱਥੇ ਗੈਸਟਰੂਲੇਸ਼ਨ ਦਾ ਪ੍ਰੋਸੈਸ ਥੋੜਾ ਜਿਹਾ ਮੁਸ਼ਕਿਲ ਹੈ, ਬਟ ਇਸ ਨੂੰ ਬਹੁਤ ਈਜ਼ੀ ਮੈਂ ਬਣਾਇਆ ਹੈ। ਮੈਂ ਖੁਦ ਇੱਥੇ ਇੱਕ ਡਾਇਗਰਾਮ ਡਰਾ ਕਰਕੇ ਤੁਹਾਨੂੰ ਕਿਸ ਤਰ੍ਹਾਂ ਜਰਮ ਲੇਅਰਸ ਪ੍ਰੋਡਿਊਸ ਹੋਣਗੀਆਂ ਇਹ ਤੁਹਾਨੂੰ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਬੱਚੇ ਤੁਸੀਂ ਬਹੁਤ ਧਿਆਨ ਨਾਲ ਇਸ ਡਾਇਗਰਾਮ ਨੂੰ ਸਮਝਣਾ ਹੈ। ਸੋ ਫਰਸਟ ਜਿਹੜਾ ਡਾਇਗਰਾਮ ਹੈ, ਇੱਥੇ ਮੈਂ ਇੱਕ ਬਲਾਸਟੋਸਿਸਟ ਬਣਾਇਆ ਹੈ। ਬਲਾਸਟੋਸਿਸਟ ਦੀ ਲੇਬਲਿੰਗ ਆਲਰੇਡੀ ਤੁਹਾਨੂੰ ਪਤਾ ਹੈ। ਆਊਟਰ ਮੋਸਟ ਲੇਅਰ ਟ੍ਰੋਫੋਬਲਾਸਟ ਹੈ। ਬਲਾਸਟੋਸੀਲ ਕੈਵਿਟੀ ਹੈ ਅੰਦਰ ਜਿਹਦੇ 'ਚ ਕਿ ਫਲੂਇਡ ਭਰ ਗਿਆ। एम्ब्रियोनल मास एक साइड पे है, ऊपर कोरियोनिक विलाइज हैं। विलाइज की हैं फिंगर लाइक प्रोजेक्शनस है। मैं ਤੁਹਾਨੂੰ ਦੱਸਿਆ ਸੀਗਾ ਕਿ ਜਦੋਂ ਐਮਬੈਡ ਹੁੰਦਾ ਹੈ, ਇੰਪਲਾਂਟ ਹੁੰਦਾ ਹੈ, ਤਾਂ ਜਿਹੜਾ ਟ੍ਰੋਫੋਬਲਾਸਟ ਹੁੰਦਾ ਹੈ, ਜਿਹੜੀ ਆਊਟਰ ਮੋਸਟ ਟ੍ਰੋਫੋਬਲਾਸਟ ਲੇਅਰ ਹੁੰਦੀ ਹੈ, ਉਹ ਇਸ ਤਰ੍ਹਾਂ ਇੱਕ ਫਿੰਗਰ ਲਾਈਕ ਪ੍ਰੋਜੈਕਸ਼ਨਸ ਬਣਾਉਂਦੀ ਹੈ, ਔਰ ਜਿਨ੍ਹਾਂ ਨੂੰ ਅਸੀਂ ਕੋਰੀਓਨਸ ਕਹਿੰਦੇ ਹਾਂ। ਸੋ ਉਹ ਯੂਟਰਸ ਦੇ ਅੰਦਰ ਪੈਨੀਟਰੇਟ ਕਰ ਜਾਂਦੇ ਨੇ ਤਾਂ ਕਿ ਉੱਥੋਂ ਦੀ ਨਿਊਟ੍ਰੀਸ਼ਨ ਲੈ ਸਕਣ, ਰਾਈਟ। ਨਾਓ ਹੁਣ ਕੀ ਹੋਏਗਾ? ਸੋ ਫਸਟ ਡਾਇਗਰਾਮ ਤੁਸੀਂ ਧਿਆਨ ਨਾਲ ਦੇਖੋ। ਇੱਥੇ ਮੈਂ ਉੱਪਰਲੀ ਸਾਈਡ 'ਤੇ ਸਪੈਸ਼ਲ ਸੈੱਲਸ ਬਣਾਏ ਨੇ, ਇਹਨਾਂ ਨੂੰ ਅਸੀਂ ਰੋਬਰਸ ਸੈੱਲ ਕਹਿੰਦੇ ਹਾਂ। ਰੋਬਰ ਸੈੱਲ ਕੀ ਹੁੰਦੇ ਨੇ? ਸਿੰਪਲ ਟ੍ਰੋਫੋਬਲਾਸਟ ਦੇ ਸੈੱਲ ਹੀ ਹਨ, ਬਟ ਜਿਹੜੇ ਸੈੱਲ ਐਮਬ੍ਰਿਓਨਲ ਮਾਸ ਦੇ ਨਾਲ ਡਾਇਰੈਕਟ ਕੰਟੈਕਟ ਦੇ ਵਿੱਚ ਹਨ ਇੱਥੇ। ਸੋ ਇਹਨਾਂ ਸੈੱਲਸ ਨੂੰ ਅਸੀਂ ਬੋਲਦੇ ਹਾਂ ਰੋਬਰ ਸੈੱਲ। ਸੋ ਸਟੂਡੈਂਟਸ ਇੱਥੇ ਮੈਂ ਲੇਬਲ ਕੀਤਾ ਹੈ ਰੋਬਰ ਸੈੱਲ। ਟ੍ਰੋਫੋਬਲਾਸਟ ਦੇ ਸੈੱਲਸ ਨੇ ਜੋ ਕਿ ਐਮਬ੍ਰਿਓਨਲ ਮਾਸ ਦੇ ਡਾਇਰੈਕਟ ਕੰਟੈਕਟ ਦੇ ਵਿੱਚ ਹਨ। ਹੁਣ ਅੱਗੇ ਕੀ ਹੋਏਗਾ? ਜਿਹੜੇ ਰੋਬਰ ਸੈੱਲਸ ਨੇ ਉਹ ਹੌਲੀ ਹੌਲੀ ਡੀਜਨਰੇਟ ਕਰਨੇ ਸ਼ੁਰੂ ਹੋ ਜਾਣਗੇ। ਜਦੋਂ ਰੋਬਰ ਸੈੱਲ ਡੀਜਨਰੇਟ ਹੋਣਗੇ ਤੇ ਜਿਹੜੇ ਐਮਬ੍ਰਿਓ ਦੇ ਸੈੱਲਸ ਨੇ ਹੌਲੀ ਹੌਲੀ ਐਮਬ੍ਰਿਓਨਲ ਨੋਬ ਦੇ ਸੈੱਲਸ ਨੇ ਜਿਹੜੇ ਉਹ ਫਲੈਟ ਹੋਣੇ ਸ਼ੁਰੂ ਹੋ ਗਏ। ਦੇਖੋ ਇੱਥੇ ਨੋਬ ਕਿੱਥਾਂ ਸੀ? ਇੱਥੇ ਨੋਬ ਦੇ ਸੈੱਲ ਜਿਹੜੇ ਨੇ ਉਹ ਫਲੈਟ ਹੋਣੇ ਸ਼ੁਰੂ ਹੋ ਗਏ ਔਰ ਉਹ ਇੱਕ ਡਿਸਕ ਲਾਈਕ ਸਟਰਕਚਰ ਬਣਾਉਣਗੇ। ਥਰਡ ਸਟੇਜ ਹੁਣ ਕੀ ਹੋਏਗਾ? ਰੋਬਰ ਸੈੱਲਸ ਬਿਲਕੁਲ ਖਤਮ ਹੋ ਗਏ। ਐਮਬ੍ਰਿਓਨਲ ਡਿਸਕ ਜਿਹੜੀ ਹੈ ਥੋੜੀ ਉੱਪਰ ਵਾਲੇ, ਇੱਥੇ ਨੀਚੇ ਸੀ, ਥੋੜੀ ਉੱਪਰ ਵਾਲੇ ਪਾਸੇ ਸ਼ਿਫਟ ਹੋ ਗਿਆ। ਸੋ ਇਹ ਜਿਹੜੇ ਮੈਂ ਗ੍ਰੀਨ ਕਲਰ ਨਾਲ ਬਣਾਏ ਨੇ ਇਹ ਕੀ ਨੇ? ਐਮਬ੍ਰਿਓਨਲ, ਪੂਰਾ ਐਮਬ੍ਰਿਓਨਲ ਇੱਕ ਡਿਸਕ ਬਣ ਚੁੱਕੀ ਹੈ। ਠੀਕ ਹੈ, ਆਈ ਹੋਪ ਇਟ ਇਜ਼ ਕਲੀਅਰ ਟੂ ਯੂ। ਨਾਓ ਦ ਨੈਕਸਟ ਸਟੇਜ, ਦ ਫੋਰਥ ਸਟੇਜ। ਨਾਓ ਵਾਟ ਹੈਪਨਸ? ਬਾਕੀ ਸਭ ਕੁਝ ਐਜ਼ ਇਟ ਇਜ਼ ਹੈ। ਟ੍ਰੋਫੋਬਲਾਸਟ ਹੈਗੀ ਹੈ, ਬਲਾਸਟੋਸੀਲ ਹੈਗੀ ਹੈ। ਆਪਾਂ ਮੈਂ ਤੁਹਾਨੂੰ ਐਕਸਪਲੇਨ ਕਰ ਰਹੀ ਹਾਂ ਵਾਟ ਵਿਲ ਹੈਪਨ ਟੂ ਦ ਐਮਬ੍ਰਿਓਨਲ ਮਾਸ। ਹੁਣ ਕੀ ਹੋਏਗਾ ਬੱਚੇ? ਜਿਹੜੀ ਸਾਡੀ ਐਮਬ੍ਰਿਓਨਲ ਉੱਪਰ ਡਿਸਕ ਬਣੀ ਹੈ ਉਸ ਦੇ ਸੈੱਲ ਜਿਹੜੇ ਨੇ ਉਹ ਡਿਵਾਈਡ ਕਰਨਗੇ ਔਰ ਉਹਦੇ ਨਾਲ ਡਿਵਾਈਡ ਕਰਕੇ ਉਹ 2 ਲੇਅਰਸ ਬਣਾਉਣਗੇ। ਉੱਪਰ ਵਾਲੀ ਜਿਹੜੀ ਲੇਅਰ ਹੈ ਉਹਨੂੰ ਅਸੀਂ ਐਪੀਬਲਾਸਟ ਕਹਾਂਗੇ ਔਰ ਨੀਚੇ ਵਾਲੇ ਜਿਹੜੇ ਛੋਟੇ ਸੈੱਲਸ ਬਣੇ ਨੇ ਉਹਨਾਂ ਨੂੰ ਆਪਾਂ ਬੋਲਾਂਗੇ ਹਾਈਪੋਬਲਾਸਟ। ਸੋ ਬਾਕੀ ਸਭ ਕੁਝ ਸੇਮ ਹੈ। ਬਲਾਸਟੋਸਿਸਟ ਐਜ਼ ਇਟ ਇਜ਼ ਹੈ। ਐਮਬ੍ਰਿਓਨਲ ਮਾਸ ਦੇ ਸੈੱਲ ਕੀ ਹੋਏ? ਫਲੈਟ ਡਿਸਕ ਲਾਈਕ ਸਟਰਕਚਰ ਬਣਾ ਕੇ 2 ਲੇਅਰਸ ਵਿੱਚ ਡਿਵਾਈਡ ਹੋ ਗਏ। Upper cells, they are known as epiblast and lower one are known as hypoblast. So I hope all these 4 stages are clear to you. Chalo, next. Now students, what happened? Upper cells ਜਿਹੜੇ epiblast ਨੇ they are quite big in size, they are columnar cells. But the lower cells hypoblast, they are small in size and they are cuboidal shaped cell. ਸੋ ਹਜੇ ਆਪਾਂ ਹਾਈਪੋਬਲਾਸਟ ਨੂੰ ਨਹੀਂ ਲਵਾਂਗੇ। ਸੋ ਜਿਹੜਾ ਉੱਪਰੋਂ ਐਪੀਬਲਾਸਟ ਪਾਰਟ ਆ ਆਪਾਂ ਉਹਦੇ 'ਤੇ ਫੋਕਸ ਕਰਾਂਗੇ। ਸਾਰਾ ਜਿਹੜਾ ਐਮਬ੍ਰਿਓ ਫਾਰਮੇਸ਼ਨ ਹੋਏਗੀ ਉਹ ਕਿੱਥੋਂ ਹੋਏਗੀ? ਐਪੀਬਲਾਸਟ ਤੋਂ ਹੋਏਗੀ। ਸੋ ਹੁਣ ਆਪਾਂ ਬਹੁਤ ਇੰਪੋਰਟੈਂਟ ਆਪਾਂ ਆਪਣੀ ਫਰਸਟ ਜਰਮ ਲੇਅਰ ਬਣਾਉਣ ਜਾ ਰਹੇ ਹਾਂ ਐਂਡ ਦੈਟ ਇਜ਼ ਨੋਨ ਐਜ਼ ਐਂਡੋਡਰਮ। ਨਾਓ ਲੈਟ ਅਸ ਸੀ, ਬਟ ਇਟ ਇਜ਼ ਵੈਰੀ ਇੰਟਰਸਟਿੰਗ, ਤੁਹਾਨੂੰ ਬਹੁਤ ਈਜ਼ੀਲੀ ਸਮਝ ਆਏਗਾ। ਐਂਡੋਡਰਮ ਫਾਰਮੇਸ਼ਨ ਕੀ ਹੋਏਗਾ? ਜਿਹੜਾ ਐਪੀਬਲਾਸਟ ਦੇ ਸੈੱਲ ਮੈਂ ਹੁਣੇ ਬਣਾਏ, ਐਪੀਬਲਾਸਟ ਦੇ ਸੈੱਲਸ ਡਿਵਾਈਡ ਕਰਨਗੇ ਔਰ ਉਹਨਾਂ ਤੋਂ ਹੋਰ ਨਵੇਂ ਸੈੱਲਸ ਬਣਨਗੇ ਔਰ ਜਿਹੜੇ ਨਵੇਂ ਸੈੱਲ ਬਣੇ ਹੈ ਉਹ ਡਿਟੈਚ ਹੋ ਜਾਣਗੇ ਬਾਈ ਡੀਲੈਮੀਨੇਸ਼ਨ। ਡੀਲੈਮੀਨੇਸ਼ਨ ਦਾ ਮਤਲਬ ਕੀ ਹੁੰਦਾ? ਸੈੱਲ ਮਲਟੀਪਲਾਈ ਕਰਦੇ ਨੇ ਔਰ ਅਲੱਗ ਹੋ ਜਾਂਦੇ ਆ ਔਰ ਇੱਕ ਲੇਅਰ ਬਣਾ ਦਿੰਦੇ ਆ। ਠੀਕ ਹੈ, ਇੱਥੇ ਮੈਂ ਬਲੂ ਕਲਰ ਦੇ ਨਾਲ ਦਿਖਾਇਆ ਹੈ। ਜਿਹੜੇ ਸੈੱਲਸ ਡਿਟੈਚ ਹੋ ਗਏ ਉਸ ਤੋਂ ਬਾਅਦ ਇਹ ਉਹਨਾਂ ਨੇ ਕੰਪਲੀਟ ਸਰਕੂਲਰ ਲੇਅਰ ਬਣਾਈ ਹੈ। ਦੇਖੋ ਪੂਰੀ ਕਿਸ ਤਰ੍ਹਾਂ ਸਰਕੂਲਰ ਲੇਅਰ ਬਣਾਤੀ ਔਰ ਇਹ ਸਾਡੀ ਫਰਸਟ ਜਰਮ ਲੇਅਰ ਬਣ ਗਈ, ਦੈਟ ਇਜ਼ ਨੋਨ ਐਜ਼ ਐਂਡੋਡਰਮ। ਸੋ ਆਈ ਹੋਪ ਤੁਹਾਨੂੰ ਇਹ ਕਲੀਅਰ ਹੋ ਗਿਆ।
ਐਪੀਬਲਾਸਟ ਦੇ ਸੈਲਸ ਡਿਵਾਈਡ ਹੋਣਗੇ, ਜਿਹੜੇ ਨਿਊ ਸੈੱਲ ਬਣਨਗੇ ਉਹ ਡਿਟੈਚ ਹੋ ਜਾਣਗੇ, ਅਲੱਗ ਹੋ ਜਾਣਗੇ ਬਾਈ ਡੀਲੈਮੀਨੇਸ਼ਨ। ਡੀਲੈਮੀਨੇਸ਼ਨ ਮਤਲਬ ਇੱਕ ਲੇਅਰ ਦੀ ਫਾਰਮ 'ਚੋਂ ਅਲੱਗ ਹੋ ਜਾਣਗੇ, ਔਰ ਜਿਹੜੀ ਲੇਅਰ ਬਣੀ ਹੈ ਉਹ ਡਿਵਾਈਡ ਕਰਕੇ ਕੰਪਲੀਟ ਸਰਕੂਲਰ ਲੇਅਰ ਫਾਰਮ ਕਰੇਗੀ, ਔਰ ਇਸ ਦੇ ਨਾਲ ਸਾਡੇ ਗੈਸਟਰੂਲਾ ਦੀ ਫਰਸਟ ਲੇਅਰ ਬਣ ਗਈ, ਐਂਡ ਦੈਟ ਇਜ਼ ਐਂਡੋਡਰਮ। ਬਟ a point to remember, even it is a competitive question, ਫਰਸਟ ਲੇਅਰ ਜੋ ਫਾਰਮੇਸ਼ਨ ਹੁੰਦੀ ਹੈ ਜਦੋਂ ਗੈਸਟਰੂਲਾ ਬਣਦਾ ਤਾਂ ਪਹਿਲੀ ਲੇਅਰ ਕਿਹੜੀ ਬਣਦੀ ਹੈ? ਦੈਟ ਇਜ਼ ਇਨਰ ਮੋਸਟ ਲੇਅਰ ਸਭ ਤੋਂ ਪਹਿਲਾਂ ਬਣੇਗੀ, ਦੈਟ ਇਜ਼ ਨੋਨ ਐਜ਼ ਐਂਡੋਡਰਮ, ਰਾਈਟ। ਜਦੋਂ ਐਂਡੋਡਰਮ ਬਣ ਗਿਆ, ਹੁਣ ਹੋਰ ਇੰਪੋਰਟੈਂਟ ਗੱਲ ਦੱਸ ਰਹੀ ਹਾਂ ਤੁਹਾਨੂੰ, ਜਿਹੜਾ ਸਾਡਾ ਐਂਡੋਡਰਮ ਦਾ ਪਾਰਟ ਉੱਪਰ ਵਾਲੀ ਸਾਈਡ ਤੇ ਹੈ, ਅਪਰ ਪਾਰਟ ਆਫ ਦੀ ਐਂਡੋਡਰਮ, ਆਹ ਵਾਲਾ ਪਾਰਟ ਜਿਹੜਾ ਕਿ ਸਾਡਾ ਉੱਪਰ ਪਾਰਟ ਹੈ, ਓਕੇ ਜਸਟ ਵੇਟ ਬੱਚੇ। ਸੋ ਐਂਡੋਡਰਮ ਦਾ ਜਿਹੜਾ ਉੱਪਰ ਵਾਲਾ ਪਾਰਟ ਹੈ ਜੋ ਕਿ ਉੱਪਰ ਐम्ब्रियोनल ਮਾਸ ਦੇ ਨਾਲ ਹੈਗਾ, ਉਹ ਪ੍ਰਿਮਿਟਿਵ ਗਟ ਬਣਾਏਗਾ, ਔਰ ਜਿਹੜਾ ਐਂਡੋਡਰਮ ਦਾ ਨੀਚੇ ਵਾਲਾ ਪਾਰਟ ਹੈ ਪਲੱਸ ਟ੍ਰੋਫੋਬਲਾਸਟ ਦੇ ਨਾਲ ਜਿਹੜਾ ਅਟੈਚ ਹੋ ਰਿਹਾ ਪਾਰਟ, ਉਹ ਬਣਾਏਗਾ ਯੋਕ ਸੈਕ। ਸੋ ਇਹ ਜਿਹੜੇ ਨੇ ਐਕਸਟਰਾ ਐम्ब्रियोनिक ਲੇਅਰ ਹੈ ਯੋਕ ਸੈਕ, ਮੈਂ ਬਾਅਦ 'ਚੋਂ ਤੁਹਾਨੂੰ ਦੱਸਾਂਗੀ ਹੁਣੇ ਕਿ ਯੋਕ ਸੈਕ ਦਾ ਕੀ ਫੰਕਸ਼ਨ ਹੈ, ਇਹ ਕਿਉਂ ਬਣ ਰਿਹਾ ਹੈ ਇੱਥੇ। ਸੋ ਠੀਕ ਹੈ, ਉਹ ਐਂਡੋਡਰਮ ਤੋਂ ਬਣ ਰਿਹਾ, ਜਿਹੜਾ ਐਂਡੋਡਰਮ ਦਾ ਨੀਚੇ ਵਾਲਾ ਪਾਰਟ ਹੈ, ਲੋਅਰ ਪਾਰਟ ਹੈ, ਅਲੋਂਗ ਵਿਦ ਟ੍ਰੋਫੋਬਲਾਸਟ, ਉਹ ਯੋਕ ਸੈਕ ਬਣਾਏਗਾ, ਔਰ ਅਪਰ ਵਾਲਾ ਪਾਰਟ ਜਿਹੜਾ ਹੈ ਉਹ ਬਣਾਏਗਾ ਪ੍ਰਿਮਿਟਿਵ ਗਟ। ਓਕੇ, ਨਾਓ ਦ ਨੈਕਸਟ ਡਾਇਗਰਾਮ। ਸੈਕਿੰਡ ਜਿਹੜੀ ਜਰਮ ਲੇਅਰ ਪ੍ਰੋਡਿਊਸ ਹੋਏਗੀ ਦੈਟ ਇਜ਼ ਨੋਨ ਐਜ਼ ਮੀਜ਼ੋਡਰਮ, ਰਾਈਟ ਸਟੂਡੈਂਟਸ, ਦੈਟ ਇਜ਼ ਨੋਨ ਐਜ਼ ਮੀਜ਼ੋਡਰਮ। ਹੁਣ ਮੀਜ਼ੋਡਰਮ ਦੇ ਵਿੱਚ ਕੀ ਹੈਗਾ, ਕਿਸ ਤਰ੍ਹਾਂ ਮੀਜ਼ੋਡਰਮ ਬਣੇਗੀ, ਬਹੁਤ ਇੰਟਰਸਟਿੰਗ ਹੈ। ਦੇਖੋ ਕੀ ਹੋਏਗਾ, ਐਪੀਬਲਾਸਟ ਉੱਪਰ ਹੈ ਸਾਡੇ ਕੋਲ, ਗ੍ਰੀਨ ਕਲਰ ਨਾਲ ਬਣਾਈ ਹੈ, ਬਾਹਰ ਰੈੱਡ ਵਾਲਾ ਟ੍ਰੋਫੋਬਲਾਸਟ ਹੈ, ਅੰਦਰ ਸਾਡੇ ਕੋਲ ਬਲਾਸਟੋਸੀਲ ਕੈਵਿਟੀ ਐਜ਼ ਇਟ ਇਜ਼ ਹੈ। ਐਂਡੋਡਰਮ ਸਾਡੀ ਫਰਸਟ ਲੇਅਰ ਬਣ ਚੁੱਕੀ ਹੈ। ਹੁਣ ਕੀ ਹੋਏਗਾ, ਜਿਹੜੇ ਸਾਡੇ ਉੱਪਰ ਐम्ब्रियोनल ਡਿਸਕ ਦੇ ਹਜੇ ਸੈੱਲ ਰਹਿ ਗਏ ਹੈ, ਉਹਨਾਂ ਦੇ ਵਿੱਚ ਜਿਹੜੇ ਰਾਈਟ ਹੈਂਡ ਦੇ ਸੈੱਲ ਨੇ, ਰਾਈਟ ਹੈਂਡਸ ਨੂੰ ਅਸੀਂ ਕੌਡਲ ਐਂਡ ਕਹਿੰਦੇ ਹਾਂ, ਔਰ ਜਿਹੜਾ ਦੂਸਰਾ ਪਾਸਾ ਹੈ ਉਹਨੂੰ ਅਸੀਂ ਸਿਫੈਲਿਕ ਐਂਡ ਕਹਿੰਦੇ ਹਾਂ। ਬੱਚੇ ਮੈਂ ਕਿੱਥੇ ਫੋਕਸ ਕਰ ਰਹੀ ਹਾਂ, ਮੈਂ ਫੋਕਸ ਕਰ ਰਹੀ ਹਾਂ ਉੱਪਰ ਐम्ब्रियोनल ਡਿਸਕ ਨੂੰ। ਜਿਹੜੇ ਉਹਦੇ ਰਾਈਟ ਹੈਂਡ ਸਾਈਡ ਦੇ ਸੈਲਸ ਨੇ, ਇਟ ਇਜ਼ ਕੌਡਲ ਐਂਡ, ਔਰ ਆਪੋਜ਼ਿਟ ਹੈ ਸਿਫੈਲਿਕ ਐਂਡ। ਸੋ ਹੁਣ ਕੀ ਹੋਏਗਾ, ਹੁਣ ਆਪਾਂ ਸੈਕਿੰਡ ਲੇਅਰ ਬਣਾ ਰਹੇ ਹਾਂ ਜੋ ਕਿ ਮੈਂ ਬਲੂ ਦੇ ਨਾਲ ਸ਼ੋ ਕੀਤੀ ਹੈ। ਜਦੋਂ ਜਿਹੜੇ ਕੌਡਲ ਐਂਡ ਦੇ ਸੈਲਸ ਨੇ, ਉਹ ਸੈਲਸ ਕੀ ਕਰਨਗੇ, ਉਹ ਡਿਵਾਈਡ ਕਰਨਗੇ, ਪ੍ਰੋਲੀਫਰੇਟ ਕਰਨਗੇ, ਮੀਨਸ ਦੇ ਆਰ ਡਿਵਾਈਡਿੰਗ, ਡਿਵਾਈਡ ਹੋਣਗੇ, ਉਸ ਤੋਂ ਬਾਅਦ ਡਿਟੈਚ ਹੋ ਜਾਣਗੇ, ਅਲੱਗ ਹੋ ਜਾਣਗੇ, ਔਰ ਇਹ ਮੈਂ ਪੈਚ ਵਿੱਚ ਤੁਹਾਨੂੰ ਦਿਖਾਇਆ ਹੈ, ਦੇ ਆਰ ਨੋਨ ਐਜ਼ ਮੀਜ਼ੋਡਰਮ। ਸੋ ਮੀਜ਼ੋਡਰਮ ਅੱਗੇ ਜਾ ਕੇ ਜਿੱਥੇ ਵੀ ਇਹਨਾਂ ਨੇ ਜਿਹੜਾ ਵੀ ਟਿਸ਼ੂ ਬਣਾਉਣਾ ਹੈ, ਮੀਜ਼ੋਡਰਮ ਤੋਂ ਅੱਗੇ ਕੀ ਬਣੇਗਾ ਮੈਂ ਤੁਹਾਨੂੰ ਹੁਣੇ ਐਕਸਪਲੇਨ ਕਰਾਂਗੀ। ਸੋ ਮੀਜ਼ੋਡਰਮ ਸਾਡੀ ਸੈਕਿੰਡ ਜਰਮ ਲੇਅਰ ਬਣ ਗਈ, ਜੋ ਕਿ ਕਿੱਥੋਂ ਬਣੀ, ਫਰੋਮ ਦੀ ਕੌਡਲ ਐਂਡ ਆਫ ਦਾ ਐम्ब्रियोनल ਡਿਸਕ। ਸੋ ਗ੍ਰੀਨ ਵਾਲਾ ਐम्ब्रियोनल ਡਿਸਕ ਹੈ, ਸੈੱਲ ਡਿਵਾਈਡ ਹੋਏ, ਪ੍ਰੋਲੀਫਰੇਟ ਹੋਏ, ਉਸ ਤੋਂ ਬਾਅਦ ਡਿਟੈਚ ਹੋ ਗਏ, ਅਲੱਗ ਹੋ ਗਏ, ਸੋ ਮੀਜ਼ੋਡਰਮ ਲੇਅਰ ਬਣ ਗਈ। ਐਸ ਫਸਟ ਵਾਲੀ ਸਾਡੀ ਐਂਡੋਡਰਮ ਆਪਾਂ ਪਹਿਲਾਂ ਹੀ ਸਿੱਖ ਸਕਦੇ ਹਾਂ, ਠੀਕ ਹੈ। ਸੋ ਆਈ ਥਿੰਕ ਇਸ ਡਾਇਗਰਾਮ ਤੋਂ ਤੁਹਾਨੂੰ ਕਲੀਅਰ ਹੋ ਗਿਆ, ਸਾਡੀਆਂ ਦੋ ਲੇਅਰਸ ਦੀ ਫਾਰਮੇਸ਼ਨ ਆਪਾਂ ਕਰ ਚੁੱਕੇ ਹਾਂ, ਦੈਟ ਇਜ਼ ਮੀਜ਼ੋਡਰਮ ਐਂਡ ਐਂਡੋਡਰਮ। ਨੈਕਸਟ ਡਾਇਗਰਾਮ। Okay, now the last layer, that is the third germinal layer, which is known as ectoderm. ਇਹ ਵੀ ਬਹੁਤ ਇੰਟਰਸਟਿੰਗ ਹੈ ਕਿ ectoderm ਦਾ ਫਾਰਮੇਸ਼ਨ ਕਿਸ ਤਰ੍ਹਾਂ ਹੋਏਗਾ। ਹੁਣ ਕੀ ਹੋਏਗਾ ਬੱਚੇ, ਜਿਹੜੀ ਆਪਣਾ ਐम्ब्रियोनल ਉੱਪਰ ਡਿਸਕ ਹੈ, ਰਾਈਟ, ਉਸ ਦੇ ਜਿਹੜੇ ਬਾਕੀ ਦੇ ਸੈੱਲ ਬਚੇ, ਠੀਕ, ਉਹ ਕੀ ਕਰਨਗੇ, ਉਹ ਡਿਵਾਈਡ ਕਰਨਗੇ, ਔਰ ਡਿਵਾਈਡ ਕਰਕੇ ਉਹ ਟ੍ਰੋਫੋਬਲਾਸਟ ਦੇ ਨਾਲ ਉਹ ਮੂਵ ਕਰ ਰਹੇ ਨੇ। ਇੱਥੇ ਮੈਂ ਰੈੱਡ ਕਲਰ ਦਾ ਜੋ ਲੇਬਲ ਕੀਤਾ ਉਹ ਟ੍ਰੋਫੋਬਲਾਸਟ ਹੈ, ਡਾਰਕ ਬਲੂ ਜੋ ਹੈ ਉਹ ਐਂਡੋਡਰਮ ਆਪਾਂ ਪਹਿਲਾਂ ਕਰ ਚੁੱਕੇ ਹਾਂ, ਮੀਜ਼ੋਡਰਮ ਵੀ ਕਰ ਚੁੱਕੇ ਹਾਂ। ਵਾਟ ਇਜ਼ ਐਕਟੋਡਰਮ? ਫਿਰ ਤੋਂ ਸੁਣੋ, ਜਿਹੜੇ ਰਿਮੇਨਿੰਗ ਸੈੱਲ ਹੈ ਐम्ब्रियोनल ਡਿਸਕ ਦੇ, ਫਸਟ ਦੇ ਵਿਲ ਡਿਵਾਈਡ ਐਂਡ ਦੇ ਵਿਲ ਮੂਵ ਇਨਵਰਡਸ, ਅੰਦਰ ਮੂਵ ਕਰਨਗੇ, ਦੋਨੋਂ ਪਾਸਿਓਂ ਨੂੰ ਮੂਵ ਕਰਕੇ ਇੱਦਾਂ ਇੱਕ ਸਰਕੂਲਰ ਲੇਅਰ ਉਹਨਾਂ ਨੇ ਬਣਾ ਲਈ ਟ੍ਰੋਫੋਬਲਾਸਟ ਦੇ ਨਾਲ। ਸੋ ਇਹ ਕਿਹੜੀ ਲੇਅਰ ਬਣ ਗਈ, ਦਿਸ ਇਜ਼ ਨੋਨ ਐਜ਼ ਐਕਟੋਡਰਮ। ਸੋ ਬੱਚੇ ਗੈਸਟਰੂਲੇਸ਼ਨ ਕੀ ਸੀਗਾ, ਗੈਸਟਰੂਲੇਸ਼ਨ ਜਦੋਂ ਬਲਾਸਟੋਸਿਸ ਚੇਂਜ ਹੋ ਗਿਆ ਇਨਟੂ ਗੈਸਟਰੂਲਾ ਵਿਦ ਦ 3 ਪ੍ਰਾਇਮਰੀ ਜਰਮ ਲੇਅਰਸ। ਸੋ ਇਹ ਇੱਕ ਮੋਰਫੋਜੈਨਿਕ ਮੂਵਮੈਂਟ ਹੈ। ਸੋ ਸਾਡੇ ਕੋਲ ਤਿੰਨੋਂ ਲੇਅਰਸ ਬਣ ਗਿਆ, ਸਭ ਤੋਂ ਪਹਿਲਾਂ ਐਂਡੋਡਰਮ ਬਣਿਆ, ਫਿਰ ਮੀਜ਼ੋਡਰਮ ਬਣਿਆ, ਔਰ ਫਿਰ ਕੀ ਬਣਿਆ, ਸਾਡੀ ਲਾਸਟ ਲੇਅਰ ਬਣੀ, ਦੈਟ ਇਜ਼ ਨੋਨ ਐਜ਼ ਐਕਟੋਡਰਮ। ਸੋ ਆਈ ਹੋਪ ਬੱਚੇ ਇੱਥੇ ਮੈਂ ਛੋਟੇ ਬਰੀਫ ਨੋਟਸ ਦਿੱਤੇ हैं और विद डायग्राम मैं ਤੁਹਾਨੂੰ ਤਿੰਨੋਂ ਲੇਅਰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਨੈਕਸਟ ਸਾਡੇ ਕੋਲ ਆ ਗਿਆ ਫਾਰਮੇਸ਼ਨ ਆਫ ਐਮਨੀਓਟਿਕ ਕੈਵਿਟੀ। ਐਮਨੀਓਟਿਕ ਕੈਵਿਟੀ ਬਹੁਤ ਇੰਪੋਰਟੈਂਟ ਹੈ ਕਿਉਂਕਿ ਇਸ ਦੇ ਵਿੱਚ ਫਲੂਇਡ ਭਰਿਆ ਹੁੰਦਾ ਹੈ, ਦੈਟ ਇਜ਼ ਨੋਨ ਐਜ਼ ਐਮਨੀਓਟਿਕ ਫਲੂਇਡ। ਔਰ ਐਮਨੀਓਟਿਕ ਫਲੂਇਡ ਕੀ ਕਰੇਗਾ, ਅੱਗੇ ਕਿਸ ਤਰ੍ਹਾਂ ਹੈਲਪ ਕਰੇਗਾ, ਐਮਬ੍ਰੀਓ ਨੂੰ ਕਿੱਦਾਂ ਸਿਕਿਉਰ ਕਰੇਗਾ, ਉਹ ਹੁਣੇ ਮੈਂ ਤੁਹਾਨੂੰ ਸ਼ਾਰਟਲੀ ਐਕਸਪਲੇਨ ਕਰੂੰਗੀ। ਸੋ ਬੱਚੇ ਐਮਨੀਓਟਿਕ ਕੈਵਿਟੀ ਕੀ ਬਣੇਗੀ,
वापस अपने पिछले डायग्राम पे आ जाओ। उस तरह ही ट्रोफोब्लास्ट मैं बनाया है, सेकंड अनसेंटर्ड ब्लास्टोसील है और ऊपर साडा एम्ब्रियोनल डिस्क है। सो ਇੱਥੇ ਐਮਨਿਓਟਿਕ ਕੈਵਿਟੀ ਕੀ ਹੁੰਦਾ ਹੈ, ਇੱਕ ਸਪੇਸ ਹੁੰਦਾ ਹੈ ਐम्ब्रियोनल डिस्क ਤੇ ट्रोफोब्लास्ट ਦੇ ਵਿੱਚ। ठीक है, ਉੱਪਰ ਵਾਲੇ ਸੈੱਲ ਥੋੜਾ ਡੀਜਨਰੇਟ ਕਰਕੇ ਇੱਕ ਕੈਵਿਟੀ ਬਣਾਉਣਗੇ, ਬਾਅਦ ਚੋਂ ਇਹ ਕੈਵਿਟੀ ਥੋੜੀ ਬਿਗ ਹੋ ਜਾਏਗੀ ਸਪੇਸ ਦੇ ਵਿੱਚ, ਔਰ ਇਹ ਜਿਹੜੀ ਕੈਵਿਟੀ ਹੈ ਇਸ ਨੂੰ ਅਸੀਂ ਐਮਨਿਓਟਿਕ ਕੈਵਿਟੀ ਕਹਿੰਦੇ ਹਾਂ, ਔਰ ਇਹ ਐਮਨਿਓਟਿਕ ਕੈਵਿਟੀ ਸਾਡੇ ਐਮਬ੍ਰਿਓ ਨੂੰ ਸਰਾਊਂਡ ਕਰਦੀ ਹੈ। ਸੋ ਬੱਚੇ ਇੱਥੇ ਦੇਖੋ, ਇੱਥੇ ਮੈਂ ਇੱਕ ਯੈਲੋ ਕਲਰ ਦੇ ਨਾਲ ਇੱਕ ਪੂਰੀ ਕੈਵਿਟੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਜੋ ਉੱਪਰ ਐਮਬ੍ਰਿਓ ਨੂੰ ਸਰਾਊਂਡ ਕਰ ਰਹੀ ਹੈ। ਸੋ ਇਹ ਜਿਹੜੀ ਕੈਵਿਟੀ ਹੈ ਇਸ ਨੂੰ ਅਸੀਂ ਐਮਨਿਓਟਿਕ ਕੈਵਿਟੀ ਬੋਲਦੇ ਹਾਂ, ਜੋ ਕਿ ਐਮਬ੍ਰਿਓ ਨੂੰ ਸਰਾਊਂਡ ਕਰੇਗੀ। ਔਰ ਐਮਨਿਓਟਿਕ ਕੈਵਿਟੀ ਕਿੱਥੇ ਬਣੀ ਹੈ, ਐਮਬ੍ਰਿयोਨਲ ਡਿਸਕ ਔਰ ट्रोफोब्लास्ट ਦੇ ਵਿੱਚ ਬਣੇਗੀ। ਠੀਕ ਹੈ, ਸੋ ਇਹ ਇੱਕ ਕੈਵਿਟੀ ਹੈ, ਐਮਨੀਓਨ ਲੇਅਰ ਬਣਦੀ ਹੈ, ਉਹਦੇ ਅੰਦਰ ਜਿਹੜੀ ਕੈਵਿਟੀ ਹੁੰਦੀ ਹੈ ਉਸ ਨੂੰ ਅਸੀਂ ਐਮਨਿਓਟਿਕ ਕੈਵਿਟੀ ਕਹਿੰਦੇ ਹਾਂ। ਇਹ ਸਾਡੀ ਇਨਰ ਐਕਟੋਡਰਮ ਦੇ ਅੰਦਰ ਔਰ ਮੀਜ਼ੋਡਰਮ ਦੇ ਬਾਹਰ, ਆਊਟਸਾਈਡ ਮੀਜ਼ੋਡਰਮ ਇਨਸਾਈਡ ਐਕਟੋਡਰਮ ਐਮਨਿਓਟਿਕ ਕੈਵਿਟੀ ਜਿਹੜੀ ਹੈ ਬਣੇਗੀ, ਔਰ ਇਹ ਐਮਬ੍ਰਿਓ ਦੇ ਉੱਪਰ ਹੋਏਗੀ, ਔਰ ਇਹਦੇ 'ਚ ਫਲੂਇਡ ਹੈਗਾ ਔਰ ਐਮਬ੍ਰਿਓ ਨੂੰ ਇਹ ਸਿਕਿਉਰ ਕਰੇਗੀ, ਪ੍ਰੋਟੈਕਟ ਕਰੇਗੀ। ਨੈਕਸਟ ਬੱਚੇ, ਇੱਥੇ ਇੱਕ ਇੰਪੋਰਟੈਂਟ ਗੱਲ ਮੈਂ ਤੁਹਾਡੇ ਨਾਲ ਡਿਸਕਸ ਕਰਨ ਜਾ ਰਹੀ ਹਾਂ। ਇੱਥੇ ਇੱਕ ਇੰਡੀਕੇਸ਼ਨ ਹੈ ਕਿ ਕਿਹੜੀ ਚੀਜ਼ ਇੰਡੀਕੇਟ ਕਰੇਗੀ ਕਿ ਗੈਸਟ੍ਰੂਲੇਸ਼ਨ ਦਾ ਪ੍ਰੋਸੈਸ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਿਆ ਹੈ। ਬੋਡੀ ਦੇ ਵਿੱਚ ਅੰਦਰ ਕੀ ਇਸ ਤਰ੍ਹਾਂ ਦਾ ਸਾਈਨ ਹੋਏਗਾ ਜੋ ਇਹ ਸ਼ੋ ਕਰੇਗਾ ਕਿ ਹੁਣ ਬਲਾਸਟੋਸਿਸਟ ਇੰਬੈਡ ਹੋ ਚੁੱਕਿਆ ਹੈ ਔਰ ਗੈਸਟ੍ਰੂਲੇਸ਼ਨ ਦਾ ਪ੍ਰੋਸੈਸ ਜਿਹੜਾ ਹੈਗਾ ਉਹ ਪ੍ਰੋਸੀਡ ਕਰ ਰਿਹਾ ਹੈ। ਸੋ ਇਟ ਇਜ਼ ਕੰਪੀਟੀਟਿਵ ਕੁਐਸਚਨ ਆਲਸੋ। ਸੋ ਇੱਥੇ ਇੱਕ ਵਰਡ ਮੈਂ ਲਿਖਿਆ ਪ੍ਰੀਮਿਟਿਵ ਸਟ੍ਰੀਕ ਫਾਰਮੇਸ਼ਨ। ਪ੍ਰੀਮਿਟਿਵ ਸਟ੍ਰੀਕ ਬਣਦੀ ਹੈ ਜੋ ਇੰਡੀਕੇਟ ਕਰਦੀ ਹੈ ਕਿ ਪ੍ਰੋਸੈਸ ਆਫ ਗੈਸਟ੍ਰੂਲੇਸ਼ਨ ਜੋ ਹੈ ਉਹ ਸਟਾਰਟ ਹੋ ਚੁੱਕਿਆ ਹੈ। ਸੋ ਬੱਚੇ, ਵਾਟ ਇਜ਼ ਪ੍ਰੀਮਿਟਿਵ ਸਟ੍ਰੀਕ? ਵਾਪਿਸ ਉਸ ਡਾਇਗਰਾਮ ਤੋਂ ਆਓ। ਇਹ ਮੈਂ ਬਲਾਸਟੋਸਿਸਟ ਬਣਾਇਆ ਹੈ ਬੱਚੇ, ਉਸ ਤਰ੍ਹਾਂ ਐਜ਼ ਇਟ ਇਜ਼ ਸਾਡੀ ਟ੍ਰੋਫੋਬਲਾਸਟ ਹੈ। ਉੱਪਰ ਐਮਬ੍ਰਿयोਨਲ ਡਿਸਕ ਦੇ ਫਲੈਟ ਸੈਲਸ ਬਣਾਏ ਨੇ। ਉੱਪਰ ਵਾਲੇ ਸੈਲਸ ਨੂੰ ਆਪਾਂ ਐਪੀਬਲਾਸਟ ਕਹਿੰਦੇ ਹਾਂ, ਨੀਚੇ ਵਾਲਿਆਂ ਨੂੰ ਆਪਾਂ ਹਾਈਪੋਬਲਾਸਟ ਕਹਿੰਦੇ ਹਾਂ। ਇਹ ਆਲਰੇਡੀ ਮੈਂ ਤੁਹਾਨੂੰ ਐਕਸਪਲੇਨ ਕਰ ਚੁੱਕੀ ਹਾਂ। ਉੱਪਰ ਵਾਲੇ ਐਪੀਬਲਾਸਟ, ਨੀਚੇ ਵਾਲੇ ਹਾਈਪੋਬਲਾਸਟ, ਐਂਡ ਦਿਸ ਇਜ਼ ਐਮਬ੍ਰਿयोਨਲ ਡਿਸਕ। ਸੋ ਜਦੋਂ ਗੈਸਟ੍ਰੂਲੇਸ਼ਨ ਸਟਾਰਟ ਹੁੰਦਾ ਹੈ ਤਾਂ ਕੀ ਹੁੰਦਾ ਹੈ ਕਿ ਜੋ ਐਮਬ੍ਰਿਓ ਡਿਸਕ ਦਾ ਸੈਂਟਰਲ ਪਾਰਟ ਹੈ, ਜਿਵੇਂ ਇਹ ਅਗਰ ਸਾਡੀ ਐਮਬ੍ਰਿਓ ਡਿਸਕ ਹੈਗੀ ਹੈ, ਉਹਦਾ ਜੋ ਸੈਂਟਰਲ ਪਾਰਟ ਹੈ ਉਸ ਦੇ ਵਿੱਚ ਇੱਕ ਇਸ ਤਰ੍ਹਾਂ ਡਿਪਰੈਸ਼ਨ ਬਣ ਜਾਂਦਾ ਹੈ। ਇੱਥੇ ਮੈਂ ਸ਼ੋ ਕੀਤਾ ਡਿਪਰੈਸ਼ਨ। ਇਹ ਜਿਹੜਾ ਡਿਪਰੈਸ਼ਨ ਬਣਿਆ ਇਸ ਨੂੰ ਅਸੀਂ ਕਹਿੰਦੇ ਹਾਂ ਪ੍ਰੀਮਿਟਿਵ ਸਟ੍ਰੀਕ, ਰਾਈਟ। ਤਾਂ ਉਸ ਡਿਪਰੈਸ਼ਨ ਦੇ ਅੰਦਰ ਇੱਕ ਨੋਬ ਲਾਈਕ ਸਟਰਕਚਰ, ਇੱਥੇ ਦੇਖੋ ਇੱਕ ਨੋਬ ਲਾਈਕ ਸਟਰਕਚਰ ਮੈਂ ਸ਼ੋ ਕੀਤਾ ਹੈ। ਇਹ ਜਿਹੜਾ ਨੋਬ ਲਾਈਕ ਸਟਰਕਚਰ ਹੈ ਇਸ ਨੂੰ ਅਸੀਂ ਪ੍ਰੀਮਿਟਿਵ ਨੋਡ ਕਹਿੰਦੇ ਹਾਂ। ਸੋ ਇਹ ਸ਼ੋ ਕਰਦੀ ਹੈ ਬਾਈਲੇਟਰਲ ਸਿਮਿਟਰੀ ਆਫ ਦਾ ਐਮਬ੍ਰਿਓ, ਕਿ ਸਾਡਾ ਜਿਹੜਾ ਐਮਬ੍ਰਿਓ ਹੈ ਉਹ ਬਾਈਲੇਟਰਲ ਸਿਮਿਟਰੀ ਹੈ। ਇਟ ਮੀਨਸ ਆਪਾਂ ਇੱਕ ਸਪੈਸੀਫਿਕ ਪਲੇਨ 'ਚ ਜਦੋਂ ਉਸ ਨੂੰ ਕੱਟੀਏ ਤਾਂ ਰਾਈਟ ਹੈਂਡ ਸਾਈਡ ਔਰ ਲੈਫਟ ਹੈਂਡ ਸਾਈਡ ਜਿਹੜੇ ਨੇ ਉਹ ਇੱਕੋ ਜਿਹੇ ਹੁੰਦੇ ਹੈ। ਇਹਨੂੰ ਅਸੀਂ ਬਾਈਲੇਟਰਲ ਸਿਮਿਟਰੀ ਕਹਿੰਦੇ ਹਾਂ। ਸੋ ਇਹ ਜਦੋਂ ਗੈਸਟ੍ਰੂਲੇਸ਼ਨ ਪ੍ਰੋਪਰ ਹੋ ਰਿਹਾ ਹੈ, ਇੰਡੀਕੇਸ਼ਨ ਹੈ ਜਦੋਂ ਸਾਨੂੰ ਐਮਬ੍ਰਿयोਨਲ ਡਿਸਕ ਔਰ ਦੇ ਕੋਲ ਸਾਨੂੰ ਇੱਕ ਡਿਪਰੈਸ਼ਨ ਦੇ ਵਿੱਚ ਪ੍ਰੀਮਿਟਿਵ ਸਟ੍ਰੀਕ ਬਣਦਾ ਹੈ, ਔਰ ਉਸ ਤੋਂ ਬਾਅਦ ਇੱਕ ਨੋਬ ਲਾਈਕ ਸਟਰਕਚਰ ਬਣਦਾ ਹੈ ਜੋ ਕਿ ਇਹ ਡਿਟਰਮਿਨ ਕਰਦਾ ਹੈ ਕਿ ਐਮਬ੍ਰਿਓ ਹੈਜ਼ ਬਾਈਲੇਟਰਲ ਸਿਮਿਟਰੀ। ਸੋ ਦਿਸ ਇਜ਼ ਦ ਇੰਡੀਕੇਸ਼ਨ that the gastrulation has begun. Now, okay students, now we have already discussed that how 3 germ layers are formed. Humans are triploblastic, so there is the formation of 3 germs layer. Outer one is ecto, middle one is mesoderm, and the innermost one जो सब तो पहला बनया सी, that is endoderm. So this is a table which shows how the different parts in the embryo develops from the different layers. ਜਿਵੇਂ ਐਕਟੋਡਰਮ ਆਪਾਂ ਦੇਖਦੇ ਹਾਂ, ਐਕਟੋਡਰਮ ਤੋਂ ਸਕਿਨ ਐਪੀਡਰਮਿਸ ਬਣਦਾ ਹੈ, ਐਪੀਥੀਲੀਅਲ ਲਾਈਨਿੰਗ ਹੈ ਮਾਊਥ ਦੀ, ਰੈਕਟਮ ਦੀ, ਔਰ ਨਰਵਸ ਸਿਸਟਮ ਡਿਵੈਲਪ ਹੁੰਦਾ ਹੈ। ਨਰਵਸ ਸਿਸਟਮ ਡਿਵੈਲਪਸ ਫਰੋਮ ਐਕਟੋਡਰਮ। ਠੀਕ ਹੈ, ਅਤੇ ਮੈਂ ਕੁਛ ਐਗਜ਼ਾਮਪਲਸ ਲਏ ਹੈ। ਇਸੇ ਤਰ੍ਹਾਂ ਮੀਜ਼ੋਡਰਮ ਤੋਂ ਸਾਡਾ ਸਕੈਲੇਟਨ ਸਿਸਟਮ ਬਣੇਗਾ, ਮਸਕੂਲਰ ਸਿਸਟਮ ਬਣ ਰਿਹਾ ਹੈ, ਸਕਿਨ ਦਾ ਡਰਮਿਸ ਪਾਰਟ ਐਪੀਡਰਮਿਸ ਬਣਿਆ, ਉਸ ਤੋਂ ਬਾਅਦ ਜਿਹੜਾ ਡਰਮਿਸ ਪਾਰਟ ਹੈ ਉਹ ਮੀਜ਼ੋਡਰਮ ਤੋਂ ਬਣੇਗਾ। ਸਰਕੂਲੇਟਰੀ ਸਿਸਟਮ, ਐਕਸਕ੍ਰੀਟਰੀ ਸਿਸਟਮ, ਰੀਪਰੋਡਕਟਿਵ ਸਿਸਟਮ including most epithelial linings, outer layer of respiratory system and digestive system. ਇਹ ਸਾਰੇ ਜਿਹੜੇ ਮੇਨ ਸਿਸਟਮਸ ਨੇ ਸਾਰੇ ਮੀਜ਼ੋਡਰਮ ਤੋਂ ਬਣ ਰਹੇ ਹੈ। Then endoderm, which is the innermost layer, it is also forming the epithelial lining of digestive tract,
ਐਸੋਸ਼ੀਏਟਿਡ ਗਲੈਂਡਸ ਬਣਾ ਰਿਹਾ ਹੈ, ਐਪੀਥੀਲੀਅਲ ਲਾਈਨਿੰਗ ਬਣਾ ਰਿਹਾ ਹੈ ਯੂਰੀਨਰੀ ਬਲੈਡਰ ਦੀ। ਦੇਖੋ ਬੱਚੇ, ਐਕਸਕ੍ਰੀਟਰੀ ਸਿਸਟਮ ਜਿਹੜਾ ਹੈ ਉਹ ਮੀਜ਼ੋਡਰਮ ਤੋਂ ਬਣ ਰਿਹਾ ਹੈ, ਲੇਕਿਨ ਜਿਹੜੀ ਯੂਰੀਨਰੀ ਬਲੈਡਰ ਦੀ ਲਾਈਨਿੰਗ ਹੈ ਉਹ ਕਿੱਥੋਂ ਬਣ ਰਹੀ ਹੈ? ਐਂਡੋਡਰਮ ਤੋਂ ਬਣ ਰਹੀ ਹੈ। ਸੋ ਕਈ ਵਾਰ ਕੁਝ ਇਸ ਤਰ੍ਹਾਂ ਦੇ ਪਾਰਟ ਹੈ, ਜਿਵੇਂ ਡਾਈਜੈਸਟਿਵ ਟਰੈਕਟ, ਆਪਾਂ ਉੱਪਰ ਦੇਖਿਆ ਕਿ ਡਾਈਜੈਸਟਿਵ ਟਰੈਕਟ ਬਣ ਰਹੀ ਹੈ, ਡਾਈਜੈਸਟਿਵ ਸਿਸਟਮ ਬਣ ਰਿਹਾ ਹੈ, ਲੇਕਿਨ ਉਹਦੀ ਜਿਹੜੀ ਲਾਈਨਿੰਗ ਹੈ ਉਹ ਐਂਡੋਡਰਮ ਤੋਂ ਬਣ ਰਹੀ ਹੈ, ਰਾਈਟ। ਸੋ ਇਸੇ ਤਰ੍ਹਾਂ ਰੈਸਪੀਰੇਟਰੀ ਸਿਸਟਮ, ਰੈਸਪੀਰੇਟਰੀ ਜਿਹੜੀ ਟਰੈਕ ਬਣੀ, ਟਰੈਕੀਆ, ਉਹ ਐਂਡੋਡਰਮ ਤੋਂ ਬਣ ਰਿਹਾ। ਬਾਕੀ ਰੈਸਪੀਰੇਟਰੀ ਜਿਹੜਾ ਸਿਸਟਮ ਹੈ ਉਹ ਮੀਜ਼ੋਡਰਮ ਤੋਂ ਬਣ ਰਿਹਾ। ਤਾਂ ਕਈ ਵਾਰੀ ਕਿਸੇ ਪਾਰਟਿਕੂਲਰ ਆਰਗਨ ਦੀ ਫਾਰਮੇਸ਼ਨ ਦੇ ਵਿੱਚ ਸਾਡਾ ਐਕਟੋਡਰਮ ਔਰ ਦੋ ਜਰਮ ਲੇਅਰਸ ਹੈ, ਜਿਵੇਂ ਮੀਜ਼ੋਡਰਮ, ਐਂਡੋਡਰਮਸ, ਦੋਨੋਂ ਜਰਮ ਲੇਅਰਸ ਜੋ ਹੈ ਉਹ ਪਾਰਟੀਸਿਪੇਟ ਕਰਦੇ ਹਨ। ਸੋ ਇਹ ਆਪਾਂ ਦੇਖਿਆ ਕਿ ਜਦੋਂ ਗੈਸਟ੍ਰੂਲੇਸ਼ਨ ਹੋਇਆ ਕਿਸ ਤਰ੍ਹਾਂ 3 ਜਰਮਸ ਲੇਅਰ ਬਣੇ, ਐਂਡ ਉਹ ਜਰਮ ਲੇਅਰਸ ਜਿਹੜੇ ਹੈ ਦੇ ਰਿਜ਼ਲਟਸ ਇਨ ਦਾ ਫਾਰਮੇਸ਼ਨ ਆਫ ਡਿਫਰੈਂਟ ਸਟਰਕਚਰਸ ਇਨ ਦਾ ਐਮਬ੍ਰਿਓ। ਨਾਓ ਬੱਚੇ, ਆਲਰੇਡੀ ਆਪਾਂ ਐਮਬ੍ਰਿਓਨਲ ਮਾਸ ਤੋਂ ਕਿਸ ਤਰ੍ਹਾਂ ਲੇਅਰਸ ਬਣੀਆਂ ਇਹ ਆਪਾਂ ਆਲਰੇਡੀ ਡਿਸਕਸ ਕਰ ਚੁੱਕੇ ਹਾਂ, ਬਟ ਉਸ ਤੋਂ ਬਾਅਦ ਕੁਝ ਐਕਸਟਰਾ ਐਮਬ੍ਰਿਓਨਿਕ ਲੇਅਰਸ ਨੇ। ਇਹ ਵੀ ਬਹੁਤ ਇੰਪੋਰਟੈਂਟ ਪਾਰਟ ਹੈ ਇਸ ਚੈਪਟਰ ਦਾ। ਜਿਸ ਤਰ੍ਹਾਂ ਕਿ ਸਾਡੇ ਕੋਲ 4 ਐਕਸਟਰਾ ਐਮਬ੍ਰਿਓਨਿਕ ਲੇਅਰਸ ਬਣਦੇ ਨੇ। ਫਸਟ ਇਜ਼ ਐਮਨੀਓਨ, ਸੈਕਿੰਡ ਇਜ਼ ਕੋਰੀਓਨ, then yolk sac and then allantois, right? ਇਹਨਾਂ ਨੂੰ ਅਸੀਂ ਐਕਸਟਰਾ ਐਮਬ੍ਰਿਓਨਿਕ ਲੇਅਰ ਦੱਸਦੇ ਹਾਂ। ਔਰ ਇਹ ਕਿੱਥੋਂ ਬਣੇ ਹੈ? ਦੇ ਆਰ ਪ੍ਰੋਡਿਊਸਡ ਫਰੋਮ ਟ੍ਰੋਫੋਬਲਾਸਟ। ਫਸਟ ਐਮਨੀਓਨ ਮੈਂ ਤੁਹਾਨੂੰ ਆਲਰੇਡੀ ਦੱਸਤਾ। ਐਮਨੀਓਨ ਜਿਹੜੀ ਹੈ ਉਹਦੇ ਵਿੱਚ ਫਲੂਇਡ ਨਾਲ ਭਰੀ ਹੋਈ ਹੈ, ਦੈਟ ਇਜ਼ ਨੋਨ ਐਜ਼ ਐਮਨੀਓਟਿਕ ਫਲੂਇਡ। ਇਹ ਡੈਸੀਕੇਸ਼ਨ ਅਤੇ ਸ਼ੌਕ ਐਬਜ਼ੋਰਬਰ ਦਾ ਕੰਮ ਕਰਦੀ ਹੈ। ਇਹ ਜਿਹੜਾ ਸਾਡਾ ਐਮਬ੍ਰਿਓ ਹੈ, ਕਿਉਂਕਿ ਫਲੂਇਡ ਕੈਵਿਟੀ ਹੈ, ਐਮਬ੍ਰਿਓ ਡਰਾਈ ਨਹੀਂ ਹੁੰਦਾ। ਔਰ ਦੂਜੀ ਗੱਲ, ਐਮਬ੍ਰਿਓ ਨੂੰ ਕਿਸੇ ਵੀ ਤਰ੍ਹਾਂ ਦੇ ਸ਼ੌਕ ਤੋਂ ਬਚਾਉਂਦੀ ਹੈ। ਔਰ ਇਹ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਐਕਟੋਡਰਮ ਦੇ ਇਨਰ ਵਾਲੀ ਸਾਈਡ ਤੇ ਮੀਜ਼ੋਡਰਮ ਦੇ ਬਾਹਰ ਵਾਲੀ ਸਾਈਡ ਐਮਬ੍ਰਿਓ ਦੇ ਉੱਪਰ ਇਹ ਜਿਹੜੀ ਹੈ ਕੈਵਿਟੀ ਬਣਦੀ ਹੈ, ਠੀਕ ਹੈ। ਸੋ ਇਹ ਪ੍ਰੋਟੈਕਸ਼ਨ, ਇਹਦਾ ਮੇਨ ਫੰਕਸ਼ਨ ਹੈ ਪ੍ਰੋਟੈਕਸ਼ਨ। ਸੈਕਿੰਡ ਜੋ ਲੇਅਰ ਬਣੀ ਉਸ ਨੂੰ ਅਸੀਂ ਕਹਿੰਦੇ ਹਾਂ ਕੋਰੀਓਨ। ਮੈਂ ਤੁਹਾਨੂੰ ਫਿੰਗਰ ਲਾਈਕ ਪ੍ਰੋਜੈਕਸ਼ਨਸ ਵੀ ਦਿਖਾਏ ਸੀ ਕਿ ਕਿਸ ਤਰ੍ਹਾਂ ਕੋਰੀਓਨ ਤੋਂ ਫਿੰਗਰ ਲਾਈਕ ਪ੍ਰੋਜੈਕਸ਼ਨਸ ਆਉਂਦੇ ਨੇ, ਜੋ ਕਿ ਐਮਬੈਡ ਹੋ ਜਾਂਦੇ ਨੇ ਐਂਡੋਮੀਟਰੀਅਮ ਦੇ ਅੰਦਰ ਫॉर ਦਾ ਨਿਊਟ੍ਰੀਸ਼ਨਸ। ਸੋ ਕੋਰੀਓਨ ਜਿਹੜੀ ਹੈ ਉਹ ਅੱਗੇ ਜਾ ਕੇ ਕੀ ਬਣਾਏਗੀ? ਪਲੇਸੈਂਟਾ ਲੇਅਰ ਬਣਾਏਗੀ, ਜੋ ਕਿ ਇੱਕ ਲਿੰਕ ਬਣੇਗਾ ਬਿਟਵੀਨ ਦਾ ਮਦਰ ਐਂਡ ਦਾ ਫੀਟਸ। ਨੰਬਰ 3 ਇਜ਼ ਦਾ ਯੋਕ ਸੈਕ। ਯੋਕ ਸੈਕ ਬੱਚੇ, ਯੋਕ ਸੈਕ ਜਿਹੜਾ ਹੈਗਾ ਮੈਂ ਤੁਹਾਨੂੰ ਫਾਰਮੇਸ਼ਨ ਦਿਖਾਈ ਸੀ, ਯੋਕ ਸੈਕ ਕਿੱਥੇ ਬਣਿਆ ਸੀਗਾ। ਔਰ ਯੋਕ ਸੈਕ ਜੋ ਹੈਗਾ ਮੀਜ਼ੋਡਰਮ ਨੇ ਬਣਾਇਆ ਸੀਗਾ, ਔਰ ਇਹ ਆਊਟਰ ਮੀਜ਼ੋਡਰਮ ਔਰ ਨੀਚੇ ਜਿਹੜੀ ਟ੍ਰੋਫੋਬਲਾਸਟ ਸੀਗੀ, ਇਹ ਆਊਟਰ ਮੀਜ਼ੋਡਰਮ ਔਰ ਇਨਰ ਐਂਡੋਡਰਮ, ਠੀਕ ਹੈ। ਐਂਡੋਡਰਮ ਤੇ ਆਊਟਰ ਮੀਜ਼ੋਡਰਮ ਔਰ ਇਨਰ ਐਂਡੋਡਰਮ ਦੇ ਵਿੱਚ ਬਣਦਾ ਹੈ। ਲੇਕਿਨ ਹਿਊਮਨਸ ਦੇ ਵਿੱਚ ਜਿਹੜਾ ਯੋਕ ਸੈਕ ਹੈ ਇਹ ਬੜਾ ਰਿਡਿਊਸਡ ਹੁੰਦਾ ਹੈ, ਵੈਸਟੀਜੀਅਲ ਹੈ। ਬਟ ਰੈਪਟਾਈਲਸ ਦੇ ਵਿੱਚ, ਬਰਡਸ ਦੇ ਵਿੱਚ ਇਹ ਬਹੁਤ ਵੈਲ ਡਿਵੈਲਪਡ ਹੁੰਦਾ ਹੈ ਔਰ ਡਾਈਜੈਸਟਿਵ ਫੰਕਸ਼ਨ ਹੁੰਦਾ ਹੈ। ਔਰ ਇੱਥੇ ਮੈਂ ਇੱਕ ਵਰਡ ਲਿਖਿਆ ਹੈ ਹੀਮੋਪੋਇਸਿਸ। ਹੀਮੋਪੋਇਸਿਸ ਹੁੰਦਾ ਫਾਰਮੇਸ਼ਨ ਆਫ ਦਾ ਬਲੱਡ ਸੈਲਸ, ਉਹ ਇੱਥੇ ਯੋਕ ਸੈਕ ਦੇ ਵਿੱਚ ਹੁੰਦੇ ਨੇ ਇਨਸਾਈਡ ਦਾ ਐਮਬ੍ਰਿਓ। Now last ਜਿਹੜੀ ਐਕਸਟਰਾ ਐਮਬ੍ਰਿਓਨਿਕ ਲੇਅਰ ਹੈ that is known as allantois। allantois ਜਿਹੜੀ ਲੇਅਰ ਹੈ ਬੱਚੇ, ਇਹ ਕੀ ਹੈ? ਇਹ ਬਹੁਤ ਇੰਪੋਰਟੈਂਟ ਹੈ। ਇਹ ਰੈਪਟਾਈਲਸ ਔਰ ਬਰਡਸ ਦੇ ਵਿੱਚ ਹੁੰਦੀ ਹੈ। ਇਹ ਐਕਚੁਅਲੀ ਨਾਈਟ੍ਰੋਜਨ ਵੇਸਟ ਨੂੰ ਸਟੋਰ ਕਰਦੀ ਹੈ, ਐਮਬ੍ਰਿਓ ਦੇ ਵੇਸਟ ਨੂੰ। ਸੋ ਇੱਕ ਐਕਸਟਰਾ ਕਿਡਨੀ ਦਾ ਕੰਮ ਕਰ ਰਹੀ ਹੈ। ਇਹ ਵੀ ਇੱਕ ਇੰਪੋਰਟੈਂਟ ਕੁਐਸਚਨ ਹੈ। ਇੱਕ ਐਕਸਟਰਾ ਐਮਬ੍ਰਿਓਨਿਕ ਕਿਡਨੀ ਦਾ ਕੰਮ ਕਰ ਰਹੀ ਹੈ, ਦੈਟ ਇਜ਼ ਨੋਨ ਐਜ਼ allantois, ਠੀਕ ਹੈ ਬੱਚੇ। ਇੱਥੇ ਸ਼ਾਇਦ ਸਪੈਲਿੰਗ ਮੈਂ ਗਲਤ ਲਿਖਤੇ, ਇੱਥੇ ਮੈਂ ਐਨ ਨਹੀਂ ਪਾਇਆ, ਐਨ ਤੁਸੀਂ ਪਾ ਲਿਓ ਬੱਚੇ। ਇਟ ਇਜ਼ allantois। ਆਈ ਵਿਲ ਰਾਈਟ ਇਟ ਅਗੇਨ ਫॉर ਯੂ, ਓਕੇ, ਜਸਟ ਵੇਟ ਸਟੂਡੈਂਟਸ। ਇਟ ਇਜ਼ allantois, ALLAN, then TOIS. So allantois, so it is extra embryonic kidney, right? So I hope all the 4 embryonic layers are clear to you. So these 4 layers they are produced from trophoblast, and they are for the protection purpose. They protect the embryo and they also provide the nourishment to the embryo. So that's all for today's class, students. Thank you so much. Hope ਤੁਹਾਨੂੰ ਅੱਜ ਦਾ ਲੈਕਚਰ ਸਮਝ ਆ ਗਿਆ ਹੋਵੇਗਾ। ਔਰ ਅੱਜ ਦਾ ਲੈਕਚਰ ਬਹੁਤ ਇੰਟਰਸਟਿੰਗ ਸੀਗੀ। ਮੈਂ ਡਾਇਗਰਾਮਸ ਬਣਾ ਕੇ ਇਹਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ। ਤੁਸੀਂ ਡਾਇਗਰਾਮਸ ਬਣਾਓ, ਇਹਨੂੰ ਅੱਛੀ ਤਰ੍ਹਾਂ ਰੀਡ ਕਰੋ ਐਂਡ ਮੇਕ ਯੋਰ ਨੋਟਸ। ਥੈਂਕ ਯੂ ਸੋ ਮਚ।